Hello students, welcome here again on my channel. Jankari Hit, myself Hit Abhilashi Sharma ek bari phir tode naal. Jankari Hit channel de utte todi jankari de layi aj bada important topic assi discuss karange aj di is video de vich, that is government budget. Sarkari budget ki hunda hai ede bare detailed information assi ethe share karange. Video nu shuru to leke end tak dekho, bada zaruri hai. अपने डिवाइस की फुल स्क्रीन करके देखो तो हर कॉन्टेंट को क्लीयरली देख पाओगे. लेट्स मूव अहेड विद मी टू डिस्कस टूडेज कॉन्टेंट. स्टूडेंट्स गल करते हैं आज के मेन टॉपिक की बजट की है. बजट का मतलब की है सरकार द्वारा अपनी आमदन ते खर्च का जो लेखा तैयार किया जाता है किसी वित्तीय साल के संबंधित उस लेखे नूं असीं बजट कहते हैं. दुनिया की हर सरकार आने वाले साल के लिए आने वाले फाइनैशियल ईयर के लिए अपना एक डिटेल्ड स्टेटमेंट रूप के लेखा तैयार करती है. उहदे विच हर तरह की प्राप्ति जिसनूं आमदन कह रहे हैं असीं ते खर्च रेवन्यू एंड एक्सपेंडिचर उदा एक डिटेल्ड अकाउंट तैयार किया गया होंगे. डिटेल्ड सूचना तैयार की हुई होंगी है. अकाउंट इज रिलेटेड टू द ऑल द रेवेन्यू एंड एक्सपेंडिचर ऑफ द गवर्नमेंट ड्यूरिंग अ स्पेसिफिक फाइनेंशियल ईयर. हर देश की सरकार हर स्टेट की सरकार जो असं गवर्नमेंट बजट की गल कर रहे हैं मान लो असं अपने देश इंडिया की गल कर रहे हैं साढ़े देश की सरकार हर साल फरवरी महीने के पार्लियामेंट दे विच बजट पेश करती है आने वाले वित्तीय साल दे लई. देश दा जिहड़ा मिनिस्ट्री ऑफ फाइनेंस है वित्त मंत्रालय वित्त मंत्री उस डिपार्टमेंट दा जो कैबिनेट मिनिस्टर है वह पार्लियामेंट दे विच बजट पेश करता है फरवरी के महीने दे विच. ते उस तो बाद जिहड़ा बजट तैयार किया जाता है जिहड़े मैं फाइनेंशियल ईयर की गल कर रहा वह फरवरी पेश किया जाता है. तो आने वाला फाइनेंशियल ईयर जो हर साल 1 अप्रैल तो शुरू होंदा है अगले साल 31 मार्च तक गवर्नमेंट दियां जो टोटल आमदन ते खर्च है उदा एक लेखा जोखा होंदा है उदा एक अकाउंट तैयार किया जाता है. इस तरह हर स्टेट दे विच स्टेट दियां सरकारां असेंबली दे विच बजट पास कर दियां ने पार्लीमेंट दे विच पार्लीमेंट दे साढ़े दोनों सदन लोक सभा ते राज्य सभा बजट पास कर दियां ने. इस करके बजट नूं लोकां दे जिहड़े रिप्रेजेंटेटिव MLA या MPs दे द्वारा पास किया जाता है अपनी अपनी असैम्बली या देश की पार्लियामेंट दे विच. जो स्टेट की गल होंदी है तो असैम्बलीज दे विच जो सारे देश के दे बजट की गल हो रही है तो पार्लियामेंट दे विच. तो स्टूडेंट्स गल करते हैं बजट दियां कुछ विशेषतावां दे बारे. बजट की जितने तक फीचर की गल है यह आने वाले फाइनैशियल ईयर की आमदन ते खर्च का लेखा जोखा होंदा है. जो भी बजट बनाया जाता है फाइनैशियल ईयर 1 अप्रैल तो लेके अगले साल 31 मार्च तक का होंगे साढ़े देश की जो असं गल कर रहे हैं. तो बजट को एक कंपीटेंट अथॉरिटी तैयार करती है जस्ट लाइक द कंपीटेंट ऑफ अथॉरिटी इन इंडिया इज द मिनिस्ट्री ऑफ फाइनेंस. साडा वित्त मंत्रालय है जिहड़ा वित्त मंत्री उत्थे बजट पेश करता है. इस तो इलावा इसनों लोगों के जो रिप्रजेंटेटिव ने MLA या MPs के द्वारा अपने अपने हाउसिस दे विच उन्हां दी प्रवानगी मिली हुई होंदी उन्हां दी एक्सेप्टेंस मिली हुई होंदी है. बजट भविख दे नाल रिलेटेड होंदा है रिगार्डिंग फ्यूचर. यह एक सिर्फ फाइनेंशियल स्टेटमेंट नहीं है बल्कि इहदे विच टोटल इकनोमिक जिहड़े अप्स एंड डाउनस ने जो वाधे होंदे ने आर्थिक रूप च जो स्थिरतावां होंदियां ने उन्हां नूं भी पेश करन दा एक डाकूमेंट है एक साधन है. हुण स्टूडेंट्स बड़ी इंपॉर्टेंट गल करदे हैं जो बजट के बारे असं डिटेल जान चुके हैं बजट के ऑब्जेक्टिवस की ने क्यों बनाया जाता है बजट. बड़ा सिंपल इशू है असं अपने घर भी तो बजट ना ही चलते हैं कि घर के इन्ने पैसे आएंगे कितों आएंगे तो कितने खर्च करा साढ़े को पहला डिटेल तुम अपने पेरेंट्स ना गल के दे गल करके देखो एज ए स्टूडेंट कि अपने घर में किमें चलाते हैं. सिमिलरली देश दरकार स्टेट दरकार अपने सारे फाइनांस का सारे पैसे का हिसाब किताब बजट के पेश कर दें. बजट के जोड़े मेजर ऑब्जेक्टिवस ने उन्होंने पहला ऑब्जेक्टिव है रीएलोकेशन ऑफ रिसोर्स. बजट का सब तो मेन इशूज होंगे कि सरकार नू जो आमदन होनी है वो प्राप्त साधना उन्हें कितने कितने खर्चना है
ਉਹਨਾਂ ਦੀ ਰੀਅਲੋਕੇਟ ਕਿੱਥੇ ਕਰਨਾ ਹੈ, ਪੁਨਰਵੰਡ ਕਿੱਥੇ ਕਰਨੀ ਹੈ, ਪੈਸਾ ਪ੍ਰਾਪਤ ਹੋ ਗਿਆ ਕਿੰਨਾ ਪੈਸਾ ਐਜੂਕੇਸ਼ਨ 'ਚ ਲਗਾਉਣਾ ਹੈ, ਕਿੰਨਾ ਹੈਲਥ 'ਚ ਲਗਾਉਣਾ ਹੈ, ਕਿੰਨਾ ਦੇਸ਼ ਦੀ ਡਿਫੈਂਸ ਦੇ ਵਿੱਚ ਲਗਾਉਣਾ ਹੈ, ਉਹਨਾਂ ਸਾਧਨਾਂ ਦੀ ਵਰਤੋਂ ਕਿੱਥੇ ਕਰਨੀ ਹੈ, ਇਸ ਨੂੰ ਡਿਸਾਈਡ ਕਰਨਾ ਇਹ ਬਜਟ ਦਾ ਮੇਨ ਓਬਜੈਕਟਿਵ ਹੈ। ਨੈਕਸਟ ਓਬਜੈਕਟਿਵ ਆਫ ਬਜਟ ਇਜ਼ ਦਾ ਰਿਡਿਊਸਿੰਗ ਇਨਇਕੁਐਲਿਟੀਜ਼ ਇਨ ਦਾ ਇਨਕਮ ਐਂਡ ਵੈਲਥ ਆਫ ਦਾ ਪੀਪਲ। ਦੇਸ਼ ਦੇ ਵਿੱਚ ਜਿਹੜੀ ਧਨ ਦੀ ਅਸਮਾਨ ਵੰਡ ਹੈ ਉਹਨੂੰ ਕਿਸੇ ਤਰ੍ਹਾਂ ਉਸ ਅਸਮਾਨਤਾ ਨੂੰ ਥੋੜ੍ਹਾ ਘਟਾਇਆ ਜਾਵੇ। ਜਿਹੜੇ ਬਹੁਤ ਜ਼ਿਆਦਾ ਅਮੀਰ ਲੋਕ ਨੇ ਉਹਨਾਂ ਤੋਂ ਟੈਕਸਿਸ ਦੇ ਰੂਪ ਦੇ ਵਿੱਚ ਪੈਸਾ ਜ਼ਿਆਦਾ ਕਲੈਕਟ ਕੀਤਾ ਜਾ ਸਕੇ, ਜਿਹੜੇ ਬਹੁਤ ਗਰੀਬ ਨੇ ਪਾਵਰਟੀ ਲਾਈਨ ਤੋਂ ਵੀ ਨੀਚੇ ਰਹਿ ਗਏ ਉਹਨਾਂ ਨੂੰ ਬਹੁਤ ਸਾਰੀਆਂ ਸਬਸਿਡੀਜ਼ ਦੇ ਕੇ, ਬਹੁਤ ਸਾਰੀ ਸਹਾਇਤਾ ਦੇ ਕੇ, ਤਰ੍ਹਾਂ ਤਰ੍ਹਾਂ ਦੀਆਂ ਸਰਕਾਰ ਆਰਥਿਕ ਜਿਹੜੇ ਪੈਕੇਜ ਅਲਾਓ ਕਰਦੀ ਹੈ, ਕਿਸੇ ਨੂੰ ਕੋਈ ਚੀਜ਼ਾਂ ਫਰੀ ਦਿੰਦੀ ਹੈ, ਸਬਸਿਡੀਜ਼ ਅਲਾਓ ਕਰਦੀ ਹੈ, ਉਹਦੇ ਨਾਲ ਕੀ ਹੈ ਇੱਕ ਜਿਹੜੀ ਅਸਮਾਨਤਾ ਹੈ ਉਹਦਾ ਗੈਪ ਵੱਧ ਰਿਹਾ, ਉਸ ਇਨਇਕੁਐਲਿਟੀ ਨੂੰ ਘਟਾਉਣਾ ਵੀ ਇੱਕ ਬਜਟ ਦਾ ਮੇਨ ਓਬਜੈਕਟਿਵ ਹੁੰਦਾ ਕਿ ਬਜਟ ਦੇ ਵਿੱਚ ਸਾਧਨਾਂ ਨੂੰ ਇਸ ਢੰਗ ਦੇ ਨਾਲ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਨੈਕਸਟ ਹੈ ਇਕਨੋਮਿਕ ਸਟੇਬਿਲਿਟੀ। ਦੇਸ਼ ਦੇ ਵਿੱਚ ਆਰਥਿਕ ਸਥਿਰਤਾ ਬਣਾਉਣੀ ਬਹੁਤ ਜ਼ਰੂਰੀ ਹੈ। ਦੇਸ਼ 'ਚ ਰਿਸੈਸ਼ਨ ਜਾਂ ਬੂਮ ਬਹੁਤ ਜ਼ਿਆਦਾ ਹੋਣਾ ਬੜਾ ਪ੍ਰੋਬਲਮੈਟਿਕ ਹੋ ਜਾਂਦਾ, ਬਹੁਤ ਜ਼ਿਆਦਾ ਮੰਦੀ ਦੀ ਹਾਲਤ ਹੋਣੀ, ਬਹੁਤ ਜ਼ਿਆਦਾ ਤੇਜ਼ੀ ਹੋਣੀ, ਉਸ ਸਟੇਬਿਲਿਟੀ ਨੂੰ ਬਣਾ ਕੇ ਰੱਖਣਾ। ਜੇਕਰ ਦੇਸ਼ ਦੇ ਵਿੱਚ ਆਰਥਿਕ ਤੌਰ 'ਤੇ ਬਹੁਤ ਜ਼ਿਆਦਾ ਅਪ ਡਾਊਨ ਹੋ ਰਹੇ ਨੇ, ਟ੍ਰੇਡ ਸਾਈਕਲਸ ਆ ਰਹੇ ਨੇ, ਤਾਂ ਉਹਨਾਂ ਨੂੰ ਕੰਟਰੋਲ ਕਰਕੇ ਰੱਖਣਾ ਤਾਂ ਕਿ ਇਕੋਨਮੀ ਸਟੇਬਲ ਰਹੇ, ਸਥਿਰਤਾ ਬਣੀ ਰਹੇ, ਇਹ ਵੀ ਬਜਟ ਦਾ ਮੇਨ ਉਦੇਸ਼ ਹੁੰਦਾ ਹੈ। ਇਸ ਤੋਂ ਇਲਾਵਾ ਮੈਨੇਜਮੈਂਟ ਆਫ ਪਬਲਿਕ ਐਂਟਰਪ੍ਰਾਈਜ਼, ਸਰਕਾਰੀ ਜਿਹੜੇ ਉੱਦਮ ਨੇ, ਸਰਕਾਰ ਦੀ ਜਿਹੜੀਆਂ ਆਪਣੀਆਂ ਸੰਸਥਾਵਾਂ ਨੇ ਉਹਨਾਂ ਦੀ ਪ੍ਰੋਪਰ ਮੈਨੇਜਮੈਂਟ ਕਰਨਾ, ਉਹਨਾਂ ਦੇ ਲਈ ਪ੍ਰੋਪਰ ਸਾਧਨਾਂ ਦੀ ਵੰਡ ਕਰਕੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਚਲਾਉਣਾ, ਇਹ ਵੀ ਬਜਟ ਦਾ ਮੇਨ ਉਦੇਸ਼ ਹੈ। ਜਿਵੇਂ ਸਾਡੀ ਗਵਰਨਮੈਂਟ ਦਾ ਇੱਕ ਬਹੁਤ ਵੱਡਾ ਇੰਡੀਆ ਦੇ ਵਿੱਚ ਪਬਲਿਕ ਅਦਾਰਾ ਹੈ, ਉਹ ਹੈ ਸਾਡੇ ਕੋਲ ਰੇਲਵੇ, ਇੰਡੀਅਨ ਰੇਲਵੇ। ਇੰਡੀਅਨ ਰੇਲਵੇ ਦਾ ਸਾਰਾ ਬਜਟ ਨੂੰ ਮੇਨਟੇਨ ਕੌਣ ਕਰਦਾ, ਸਾਡੇ ਬਜਟ ਦੇ ਵਿੱਚ ਹੀ ਫਾਈਨਾਂਸ ਮਿਨਿਸਟਰ ਕਰਦਾ। ਪਹਿਲਾਂ ਤਾਂ ਰੇਲਵੇ ਦਾ ਇਵਨ ਬਜਟ ਵੀ ਅਲੱਗ ਹੁੰਦਾ ਸੀ, ਹੁਣ ਮੇਨ ਬਜਟ ਦੇ ਵਿੱਚ ਹੀ ਰੇਲਵੇ ਦੇ ਬਜਟ ਦਾ ਹਿੱਸਾ ਬਣਾਇਆ ਜਾਂਦਾ। ਤੇ ਹੁਣ ਇੱਕ ਗੱਲ ਹੋਰ ਧਿਆਨ ਰੱਖੋ, ਇਸੇ ਤਰ੍ਹਾਂ ਗਵਰਨਮੈਂਟ ਦੀ ਜਿੰਨੀ ਵੀ ਐਂਟਰਪ੍ਰਾਈਜ਼ ਨੇ, ਸਰਕਾਰੀ ਜਿੰਨੇ ਉੱਦਮ ਨੇ, ਸੰਸਥਾਨ ਨੇ, ਉਹਨਾਂ ਸਾਰਿਆਂ ਨੂੰ ਸਹੀ ਢੰਗ ਦੇ ਨਾਲ ਕੰਟਰੋਲ ਕਰਨਾ ਵੀ ਗਵਰਨਮੈਂਟ ਦੇ ਬਜਟ ਦਾ ਮੇਨ ਓਬਜੈਕਟਿਵ ਹੈ। ਇਸ ਤੋਂ ਇਲਾਵਾ ਇਕਨੋਮਿਕ ਗਰੋਥ, ਦੇਸ਼ ਦੇ ਵਿੱਚ ਸਹੀ ਢੰਗ ਦੇ ਨਾਲ ਇਕਨੋਮਿਕ ਗਰੋਥ ਰਹੇ, ਜਿਹੜਾ ਆਰਥਿਕ ਵਿਰਧੀ ਦਰ ਹੈ ਜਿਹਨੂੰ GDP ਦਾ ਨਾਮ ਵੀ ਦਿੰਦੇ ਨੇ, ਗਰੋਸ ਡੋਮੈਸਟਿਕ ਪ੍ਰੋਡਕਟ, ਉਹ ਲਗਾਤਾਰ ਵੱਧਦਾ ਰਹੇ ਇੱਕ ਸਹੀ ਰੇਟ ਨਾਲ ਰਹੇ, ਤਾਂ ਕਿ ਦੇਸ਼ ਦੇ ਵਿੱਚ ਸਹੀ ਢੰਗ ਦੇ ਨਾਲ ਆਰਥਿਕ ਵਿਕਾਸ ਹੁੰਦਾ ਰਹੇ। ਇਸ ਤੋਂ ਇਲਾਵਾ ਰਿਡਿਊਸਿੰਗ ਏ ਡਿਸਪੈਰਿਟੀਜ਼ ਇਨ ਦਾ ਇਕੋਨਮੀ, ਜੇਕਰ ਵੀ ਕੈਨ ਸੇ ਦਾ ਰੀਜਨਲ ਡਿਸਪੈਰਿਟੀਜ਼ ਆਲਸੋ, ਜੇਕਰ ਦੇਸ਼ ਦੇ ਵਿੱਚ ਖੇਤਰੀ ਭਿੰਨਤਾਵਾਂ ਨੇ ਆਰਥਿਕ ਤੌਰ 'ਤੇ, ਕੋਈ ਦੇਸ਼ ਦਾ ਹਿੱਸਾ, ਕੋਈ ਜ਼ਿਲ੍ਹਾ, ਕੋਈ ਸਟੇਟ ਪਿਛੜ ਗਿਆ ਇਕਨੋਮਿਕ ਤੌਰ 'ਤੇ, ਉਹਨੂੰ ਬਾਕੀ ਸਟੇਟਸ ਦੇ ਬਰਾਬਰ ਇਕੁਐਲਿਟੀ ਲੈਣ ਦੇ ਲਈ ਬਜਟ ਦੇ ਵਿੱਚ ਸਪੈਸ਼ਲ ਸਾਧਨ ਉਸ ਸਟੇਟ ਨੂੰ ਪ੍ਰੋਵਾਈਡ ਕਰਵਾਏ ਜਾਂਦੇ ਨੇ, ਤਾਂ ਕਿ ਉਹ ਸਟੇਟ, ਉਹ ਹਿੱਸਾ, ਉਹ ਖੇਤਰ ਪਿਛੜਿਆ ਨਾ ਰਹਿ ਸਕੇ, ਦੇਸ਼ ਦੇ ਵਿੱਚ ਇੱਕ ਬੈਲੈਂਸਡ ਡਿਵੈਲਪਮੈਂਟ ਹੋ ਸਕੇ। ਇਸ ਚੀਜ਼ ਦਾ ਉਪਰਾਲਾ ਕੀਤਾ ਜਾਂਦਾ ਹੈ ਬਜਟ ਦੇ ਵਿੱਚ, ਉਹਨਾਂ ਸਟੇਟਸ ਜਾਂ ਉਹਨਾਂ ਏਰੀਆਜ਼ ਨੂੰ ਸਪੈਸ਼ਲ ਬਜਟ ਦੇ ਵਿੱਚ ਪੈਸੇ ਅਲਾਓ ਕਰਕੇ। ਸੋ ਇਹ ਵੀ ਇੱਕ ਮੇਨ ਓਬਜੈਕਟਿਵ ਹੈ। ਇਸ ਤੋਂ ਇਲਾਵਾ ਜਨਰੇਸ਼ਨ ਆਫ ਇੰਪਲਾਇਮੈਂਟ, ਬੇਰੁਜ਼ਗਾਰੀ ਬਹੁਤ ਬੜਾ ਇਸ਼ੂ ਹੋ ਜਾਂਦਾ ਕਿਸੇ ਦੇਸ਼ ਦੇ ਲਈ, ਜੇਕਰ ਲੋਕਾਂ ਕੋਲ ਰੁਜ਼ਗਾਰ ਹੋਏਗਾ ਦੇਸ਼ ਆਰਥਿਕ ਰੂਪ 'ਚ ਵੀ ਤਰੱਕੀ ਕਰਦਾ, ਰੁਜ਼ਗਾਰ ਜਨਰੇਟ ਕਰਨਾ, ਇਹੋ ਜਿਹੇ ਸਾਧਨਾਂ ਦੇ ਵਿੱਚ ਪੈਸਾ ਇਨਵੈਸਟ ਕਰਨਾ, ਐਸਾ ਪੈਸਾ ਇਸ ਢੰਗ ਦੇ ਨਾਲ ਲਗਾਉਣਾ, ਇੰਡਸਟਰੀ ਨੂੰ ਇਸ ਢੰਗ ਦੇ ਨਾਲ ਬੂਸਟਅਪ ਕਰਵਾਉਣਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲ ਸਕੇ, ਇਹ ਵੀ ਇੱਕ ਓਬਜੈਕਟਿਵ ਹੁੰਦਾ ਹੈ ਇਹਦਾ ਬਜਟ ਦਾ। ਇਸ ਤੋਂ ਇਲਾਵਾ ਬਜਟ ਦਾ ਇੱਕ ਮੇਨ ਓਬਜੈਕਟਿਵ ਹੁੰਦਾ ਹੈ ਫਿਸਕਲ ਡਿਸਿਪਲਿਨ, ਵਿੱਤੀ ਅਨੁਸ਼ਾਸਨ। ਜਿੰਨੀਆਂ ਵੀ ਵਿੱਤ ਨਾਲ ਸੰਬੰਧਿਤ ਸਮੱਸਿਆਵਾਂ ਨੇ, ਫਾਈਨਾਂਸ ਨਾਲ ਸੰਬੰਧਿਤ ਸਮੱਸਿਆਵਾਂ ਨੇ, ਉਹਨਾਂ ਦੇ ਵਿੱਚ ਇੱਕ ਪ੍ਰੋਪਰ ਅਨੁਸ਼ਾਸਨ ਹੋਣਾ ਬਹੁਤ ਜ਼ਰੂਰੀ ਹੈ। ਕਿਤੇ ਵੀ ਜੇਕਰ ਅਨੁਸ਼ਾਸਨ ਟੁੱਟਦਾ ਸਾਰੇ ਸਿਸਟਮ ਦੇ ਵਿੱਚ, ਸਟਰਕਚਰ ਦੇ ਵਿੱਚ, ਫਾਈਨਾਂਸ ਨੂੰ ਕੰਟਰੋਲ ਕਰਨ ਦਾ, ਤਾਂ ਬਹੁਤ ਵੱਡੀਆਂ ਸਮੱਸਿਆਵਾਂ ਦੇਸ਼ ਨੂੰ ਸਾਹਮਣਾ ਕਰਨੀਆਂ ਪੈ ਸਕਦੀਆਂ ਨੇ। ਲੋਨ ਜ਼ਿਆਦਾ ਨਾ ਵੱਜਣ, ਲੋਨ ਦੀ ਪੇਮੈਂਟ ਵੀ ਕਰਨੀ ਹੈ, ਲੋਨ ਦੀ ਰਿਕਵਰੀ ਵੀ ਕਰਨੀ ਹੈ, ਦੇਸ਼ ਦੇ ਇੰਪੋਰਟ ਅਤੇ ਐਕਸਪੋਰਟ ਨੂੰ ਵੀ ਕੰਟਰੋਲ ਕਰਨਾ ਹੈ, ਫਿਸਕਲ ਡਿਸਿਪਲਿਨ ਮੇਨਟੇਨ ਕਰਨਾ ਬੜਾ ਜ਼ਰੂਰੀ ਹੈ, ਇਹ ਵੀ ਮੇਨ ਓਬਜੈਕਟਿਵ ਹੁੰਦਾ, ਇਸ ਕਰਕੇ ਬਜਟ ਦਾ ਕਿਸੇ ਦੇਸ਼ ਦੇ ਵਿੱਚ ਬਣਾਉਣਾ। ਸੋ ਸਟੂਡੈਂਟਸ, ਇਹ ਸੀ ਬਜਟ ਦੇ ਬਾਰੇ, ਬਜਟ ਦੇ ਓਬਜੈਕਟਿਵਸ ਕੀ ਨੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਬੜੇ ਧਿਆਨ ਨਾਲ, ਬਜਟ ਨੂੰ ਜਦੋਂ ਵੀ ਅਸੀਂ ਦੇਸ਼ ਦੇ ਬਜਟ ਦੀ ਗੱਲ ਕਰਦੇ ਹਾਂ, ਕਿਸੇ ਦੀ ਗਵਰਨਮੈਂਟ ਬਜਟ ਦੀ ਗੱਲ ਕਰਦੇ ਹਾਂ, ਤਾਂ ਬਜਟ ਨੂੰ ਦੋ ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ। ਇੱਕ ਹੁੰਦਾ ਰੈਵਨਿਊ ਬਜਟ, ਇੱਕ ਹੁੰਦਾ ਕੈਪੀਟਲ ਬਜਟ। ਇਹਨੂੰ ਸਮਝਣਾ ਬੜਾ ਜ਼ਰੂਰੀ ਹੈ, ਇਹ ਸਾਡੇ ਅੱਜ ਦੇ ਕੰਟੈਂਟ ਦਾ ਮੇਨ ਬੈਕਬੋਨ ਹੈ ਅੱਜ ਦੇ ਕੰਟੈਂਟ ਦੀ। ਆਓ ਦੇਖੀਏ ਪਹਿਲਾਂ ਰੈਵਨਿਊ ਬਜਟ ਕੀ ਹੁੰਦਾ ਹੈ। ਰੈਵਨਿਊ ਬਜਟ ਇਜ਼ ਸੱਚ ਅ ਬਜਟ ਵਿਚ ਇਜ਼ ਕੰਪ੍ਰਾਈਜ਼ਡ ਆਫ ਆਲ ਸੱਚ ਆਈਟਮਸ ਵਿਚ ਆਰ ਨੋਟ ਗੋਇੰਗ ਟੂ ਇਫੈਕਟ ਐਸਿਸ ਐਂਡ ਲਾਇਬਿਲਿਟੀਜ਼ ਆਫ ਦਾ ਗਵਰਨਮੈਂਟ ਆਫ ਦੈਟ ਕੰਟਰੀ।
ਉਹ ਸਾਰੇ ਦੇ ਸਾਰੀਆਂ ਆਈਟਮਸ ਰੈਵਨਿਊ ਬਜਟ ਦਾ ਹਿੱਸਾ ਹੁੰਦੀਆਂ ਨੇ ਜੋ ਕਿਸੇ ਵੀ ਤਰ੍ਹਾਂ ਦੇਸ਼ ਦੀ ਸਰਕਾਰ ਦੀਆਂ ਸੰਪਤੀਆਂ ਤੇ ਦੇਨਦਾਰੀਆਂ ਤੇ ਕੋਈ ਅਸਰ ਨਹੀਂ ਪਾਉਂਦੀਆਂ ਨਾ ਘਟਾਉਂਦੀਆਂ ਨਾ ਵਧਾਉਂਦੀਆਂ ਇੱਕ ਜਨਰਲ ਰੂਟੀਨ ਦੇ ਖਰਚਿਆਂ ਨੂੰ ਚਲਾਉਣ ਲਈ ਜਿੰਨੀਆਂ ਵੀ ਆਈਟਮਸ ਨੇ ਰੂਟੀਨ ਦੀਆਂ ਜਿਹੜੀਆਂ ਇਨਕਮਸ ਨੇ ਉਹ ਸਾਰੇ ਦੇ ਸਾਰੀਆਂ ਰੈਵਨਿਊ ਬਜਟ ਦਾ ਪਾਰਟ ਨੇ ਇਸ ਤੋਂ ਇਲਾਵਾ ਰੈਵਨਿਊ ਬਜਟ ਇਕਨੋਮਿਕ ਡਿਵੈਲਪਮੈਂਟ ਨੂੰ ਬੂਸਟ ਕਰੇ ਇਹ ਕੋਈ ਜ਼ਰੂਰੀ ਨਹੀਂ ਹੈ ਦੂਸਰਾ ਹੈ ਕੈਪੀਟਲ ਬਜਟ ਪੂੰਜੀਗਤ ਬਜਟ ਕੀ ਹੈ ਇਸ ਤੋਂ ਬਿਲਕੁਲ ਉਲਟ ਕੈਪੀਟਲ ਬਜਟ ਇਜ਼ ਸੱਚ ਅ ਬਜਟ ਵਿਚ ਇਜ਼ ਕੰਪ੍ਰਾਈਜ਼ਡ ਆਫ ਆਲ ਸੱਚ ਆਈਟਮਸ ਵਿਚ ਆਰ ਗੋਇੰਗ ਟੂ ਡਾਇਰੈਕਟਲੀ ਇਫੈਕਟ ਐਸਸ ਐਂਡ ਲਾਇਬਿਲਟੀਜ਼ ਆਫ ਦਾ ਗਵਰਨਮੈਂਟ ਆਫ ਅ ਕੰਟਰੀ ਉਹ ਸਾਰੀਆਂ ਵਸਤੂਆਂ ਉਹ ਸਾਰੀਆਂ ਆਈਟਮਸ ਬਜਟ ਦੀਆਂ ਜਿਹੜੀਆਂ ਦੇਸ਼ ਦੀ ਸਰਕਾਰ ਦੀਆਂ ਸੰਪਤੀਆਂ ਐਸਟ ਜਿਹਨੂੰ ਮੈਂ ਕਹਿ ਰਿਹਾ ਲਾਇਬਿਲਟੀਜ਼ ਮਤਲਬ ਦੇਣਦਾਰੀਆਂ ਤੇ ਅਸਰ ਪਾਉਂਦੀਆਂ ਨੇ ਉਹਨਾਂ ਨੂੰ ਘਟਾਉਂਦੀਆਂ ਨੇ ਜਾਂ ਵਧਾਉਂਦੀਆਂ ਨੇ ਇਸ ਤੋਂ ਇਲਾਵਾ ਇਹ ਜਿਹੜਾ ਬਜਟ ਦੀਆਂ ਆਈਟਮਸ ਨੇ ਇਹ ਦੇਸ਼ ਦੇ ਇਕਨੋਮਿਕ ਡਿਵੈਲਪਮੈਂਟ ਦੇ ਲਈ ਵੀ ਆਪਣਾ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ ਇਹ ਰੈਵਨਿਊ ਬਜਟ ਐਂਡ ਕੈਪੀਟਲ ਬਜਟ ਇਹਨੂੰ ਸਮਝ ਕੇ ਰੱਖਣਾ ਬੜਾ ਜ਼ਰੂਰੀ ਹੈ ਕਿਉਂਕਿ ਨੈਕਸਟ ਜਿਹੜਾ ਪਾਰਟ ਬੜਾ ਇੰਪੋਰਟੈਂਟ ਹੈ ਸਾਡੇ ਅੱਜ ਦੇ ਟੋਪਿਕ ਦਾ ਦੈਟ ਇਜ਼ ਦਾ ਕੰਪੋਨੈਂਟ ਆਫ ਗਵਰਨਮੈਂਟ ਬਜਟ ਗਵਰਨਮੈਂਟ ਬਜਟ ਦਾ ਢਾਂਚਾ ਸਟਰਕਚਰ ਜਾਂ ਕੰਪੋਨੈਂਟ ਕੀ ਹੈ ਆਓ ਇਹਦੇ ਬਾਰੇ ਗੱਲ ਕਰਦੇ ਹਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਗਵਰਨਮੈਂਟ ਬਜਟ ਦਾ ਜਿਹੜਾ ਢਾਂਚਾ ਹੈ ਉਹਦੇ ਮੇਜਰ ਦੋ ਪਾਰਟਸ ਨੇ ਵਨ ਇਜ਼ ਦਾ ਬਜਟ ਰਿਸੀਟਸ ਸੈਕਿੰਡ ਸਾਈਡ ਇਜ਼ ਦਾ ਬਜਟ ਐਕਸਪੈਂਡੀਚਰ ਬਜਟ ਦੀਆਂ ਜੋ ਪ੍ਰਾਪਤੀਆਂ ਨੇ ਅਤੇ ਬਜਟ ਦੇ ਜੋ ਖਰਚੇ ਨੇ ਬਜਟ ਪ੍ਰਾਪਤੀਆਂ ਜਾਂ ਬਜਟ ਖਰਚਿਆਂ ਨੂੰ ਅੱਗੇ ਦੋ ਦੋ ਹਿੱਸਿਆਂ 'ਚ ਵੰਡਿਆ ਗਿਆ ਜਦੋਂ ਅਸੀਂ ਪ੍ਰਾਪਤੀਆਂ ਦੀ ਗੱਲ ਕਰਦੇ ਹਾਂ ਰਿਸੀਟ ਸਾਈਡ ਦੀ ਦੇਰ ਆਰ ਟੂ ਟਾਈਪ ਆਫ ਰਿਸੀਟਸ ਰੈਵਨਿਊ ਰਿਸੀਟਸ ਐਂਡ ਕੈਪੀਟਲ ਰਿਸੀਟਸ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਬਜਟ ਦੇ ਮੇਜਰ ਦੋ ਪਾਰਟ ਨੇ ਰੈਵਨਿਊ ਬਜਟ ਐਂਡ ਕੈਪੀਟਲ ਬਜਟ ਇਸ ਕਰਕੇ ਰਿਸੀਟਸ ਵੀ ਦੋ ਹਿੱਸਿਆਂ 'ਚ ਵੰਡ ਕੇ ਨੇ ਇੱਕ ਹੈ ਰੈਵਨਿਊ ਰਿਸੀਟਸ ਦੂਸਰੀ ਹੈ ਕੈਪੀਟਲ ਰਿਸੀਟਸ ਸਿਮੀਲਰਲੀ ਐਕਸਪੈਂਡੀਚਰ ਐਕਸਪੈਂਡੀਚਰ ਦੇ ਵੀ ਦੋ ਪਾਰਟ ਨੇ ਸਟਰਕਚਰ ਦੇ ਵਿੱਚ ਧਿਆਨ ਨਾਲ ਦੇਖੋ ਇਹ ਵਨ ਇਜ਼ ਦਾ ਰੈਵਨਿਊ ਐਕਸਪੈਂਡੀਚਰ ਸੈਕਿੰਡ ਵਨ ਇਜ਼ ਦਾ ਕੈਪੀਟਲ ਐਕਸਪੈਂਡੀਚਰ ਆਓ ਆਪਾਂ ਇਹਨਾਂ ਦੇ ਬਾਰੇ ਹੁਣ ਡਿਟੇਲ 'ਚ ਗੱਲ ਕਰੀਏ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਜਟ ਦੇ ਰਿਸੀਟਸ ਦੀਆਂ ਬਜਟ ਦੀਆਂ ਪ੍ਰਾਪਤੀਆਂ ਆਮਦਨ ਕੀ ਨੇ ਬਜਟ ਰਿਸੀਟਸ ਬਜਟ ਰਿਸੀਟਸ ਨੂੰ ਦੋ ਹਿੱਸਿਆਂ 'ਚ ਵੰਡ ਕੇ ਦੇਖਾਂਗੇ ਵਨ ਇਜ਼ ਦਾ ਰੈਵਨਿਊ ਰਿਸੀਟਸ ਸੈਕਿੰਡ ਵਨ ਇਜ਼ ਦਾ ਕੈਪੀਟਲ ਰਿਸੀਟਸ ਜਿਹੜੀਆਂ ਰੈਵਨਿਊ ਰਿਸੀਟਸ ਨੇ ਜਿਹਨੂੰ ਅਸੀਂ ਆਮਦਨਗਤ ਪ੍ਰਾਪਤੀਆਂ ਕਹਿੰਦੇ ਹਾਂ ਦੀਜ਼ ਆਰ ਸੱਚ ਰਿਸੀਟਸ ਵਿਚ ਡੋਂਟ ਕ੍ਰੀਏਟ ਐਨੀ ਸੋਰਟ ਆਫ ਲਾਇਬਿਲਟੀ ਐਜ਼ ਦੇਅਰ ਆਰ ਓਨਲੀ ਵਨ ਸਾਈਡਡ ਪੇਮੈਂਟ ਇਨ ਸੱਚ ਆਈਟਮਸ ਜਿਹੜੀਆਂ ਰੈਵਨਿਊ ਰਿਸੀਟਸ ਨੇ ਇਹ ਜਦੋਂ ਪ੍ਰਾਪਤ ਹੁੰਦੀਆਂ ਨੇ ਸਰਕਾਰ ਨੂੰ ਸਰਕਾਰ ਦੀ ਅਜਿਹੀ ਆਮਦਨ ਜਿਹਦੇ ਨਾਲ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਾ ਖੜੀ ਹੋਵੇ ਲਾਇਬਿਲਟੀ ਨਾ ਕ੍ਰੀਏਟ ਹੋਵੇ ਮੰਨ ਲਓ ਸਾਨੂੰ ਕਿਸੇ ਤੋਂ ਪੈਸੇ ਮਿਲੇ ਤਾਂ ਬਦਲੇ 'ਚ ਅਸੀਂ ਉਹਨੂੰ ਕੁਛ ਦੇਵਾਂਗੇ ਫਿਰ ਤਾਂ ਸਾਡੀ ਜ਼ਿੰਮੇਵਾਰੀ ਨਾਲ ਤੈਅ ਹੋਗੀ ਬਟ ਜਿਹੜੀਆਂ ਰੈਵਨਿਊ ਰਿਸੀਟਸ ਨੇ ਸਰਕਾਰ ਦੀਆਂ ਉਹ ਸਾਰੀਆਂ ਪ੍ਰਾਪਤੀਆਂ ਨੇ ਜਿਹੜੀ ਸਰਕਾਰ ਦੇ ਲਈ ਕੋਈ ਲਾਇਬਿਲਟੀ ਕ੍ਰੀਏਟ ਨਹੀਂ ਕਰਦੀਆਂ ਸਿਰਫ ਲੋਕਾਂ ਤੋਂ ਗਵਰਨਮੈਂਟ ਤੱਕ ਪੈਸਾ ਆਉਂਦਾ ਹੈ ਵਨ ਸਾਈਡਡ ਪੇਮੈਂਟ ਹੈ ਇਹ ਦੂਸਰਾ ਹੈ ਡੋਂਟ ਕੌਜ਼ ਐਨੀ ਰਿਡਕਸ਼ਨ ਇਨ ਦਾ ਐਸੈਟਸ ਸਾਡੇ ਕੋਲ ਪੈਸਾ ਕਿੱਥੋਂ ਆ ਸਕਦਾ ਦੂਸਰਾ ਆਮ ਜ਼ਿੰਦਗੀ ਦੇ ਵਿੱਚ ਜੇ ਆਪਣਾ ਅਸੀਂ ਕੁਛ ਵੇਚੀਏ ਤਾਂ ਹੀ ਪੈਸਾ ਆਏਗਾ ਬਟ ਸਰਕਾਰ ਦੀ ਕੋਈ ਐਸੈਟਸ ਦੇ ਵਿੱਚ ਵੀ ਕਮੀ ਨਹੀਂ ਆਉਂਦੀ ਸਰਕਾਰ ਕੋਈ ਆਪਣੀ ਸੰਪੱਤੀ ਨਹੀਂ ਵੇਚਦੀ ਇਹ ਦੋ ਉਹ ਨੇ ਨਾ ਤਾਂ ਕਿਸੇ ਤਰ੍ਹਾਂ ਦੀ ਲਾਇਬਿਲਟੀ ਕ੍ਰੀਏਟ ਹੁੰਦੀ ਨਾ ਕਿਸੇ ਤਰ੍ਹਾਂ ਦੀ ਐਸੈਟਸ ਦੇ ਵਿੱਚ ਸੰਪੱਤੀਆਂ 'ਚ ਕਮੀ ਆਉਂਦੀ ਉਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਜੇਕਰ ਗਵਰਨਮੈਂਟ ਨੂੰ ਉਹ ਪ੍ਰਾਪਤ ਹੋ ਰਿਹਾ ਪੈਸਾ ਤਾਂ ਉਹ ਕੀ ਹੈ ਰੈਵਨਿਊ ਰਿਸੀਟਸ ਹੈ ਧਿਆਨ ਰੱਖਿਓ ਰੈਵਨਿਊ ਰਿਸੀਟਸ ਨੂੰ ਦੋ ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ ਹੈ ਇੱਕ ਤਾਂ ਹੈ ਇਹ ਟੈਕਸੇਬਲ ਆਈਟਮਸ ਟੈਕਸਿਸ ਇੱਕ ਹੈ ਨੋਨ ਟੈਕਸ ਆਈਟਮਸ ਸਭ ਤੋਂ ਪਹਿਲਾਂ ਆਪਾਂ ਟੈਕਸ ਆਈਟਮਸ ਕਿਹੜੀਆਂ ਨੇ ਇਹਦੇ ਵਿੱਚ ਸਾਰੇ ਟਾਈਪ ਦੇ ਟੈਕਸਿਸ ਆ ਜਾਂਦੇ ਨੇ ਚਾਹੇ ਉਹ ਇਨਕਮ ਟੈਕਸ ਹੈ ਐਕਸਾਈਜ਼ ਡਿਊਟੀ ਹੈ ਕਸਟਮ ਹੈ ਇਸ ਤੋਂ ਇਲਾਵਾ GST ਹੈ ਗਿਫਟ ਟੈਕਸ ਹੈ ਵੈਲਥ ਟੈਕਸ ਹੈ ਮੈਨੀ ਟੈਕਸਿਸ ਆਰ ਦੇਅਰ ਇਹਦੇ ਬਾਰੇ ਇੱਕ ਅਲੱਗ ਵੀਡੀਓ ਹੈ ਇਸੇ ਚੈਨਲ 'ਤੇ ਜਿੱਥੇ ਮੈਂ ਟੈਕਸ ਦੇ ਬਾਰੇ ਡਿਟੇਲ 'ਚ ਕਰਾਇਆ ਫਿਲਹਾਲ ਇਹ ਧਿਆਨ ਰੱਖੋ ਇਹ ਟੈਕਸ ਕਿਉਂਕਿ ਲੋਕ ਗਵਰਨਮੈਂਟ ਨੂੰ ਪੇ ਕਰਦੇ ਨੇ ਬਦਲੇ ਦੇ ਵਿੱਚ ਨਾ ਤਾਂ ਸਰਕਾਰ ਦੀ ਕੋਈ ਦੇਣਦਾਰੀ ਬਣਦੀ ਸੇਮ ਰੂਪ ਦੇ ਵਿੱਚ ਉਸੇ ਟੈਕਸ ਦੇ ਰੂਪ ਦੇ ਵਿੱਚ ਡਾਇਰੈਕਟਲੀ ਉਹਨਾਂ ਨੂੰ ਉਨਾ ਹੀ ਸਰਕਾਰ ਕੁਛ ਦੇਣਦਾਰੀ ਦੇਵੇ ਅਤੇ ਦੂਸਰਾ ਨਾ ਹੀ ਸਰਕਾਰ ਦੀ ਕੋਈ ਐਸੈਟ ਵਿਕਦੀ ਦੂਸਰਾ ਇਸ ਤੋਂ ਇਲਾਵਾ ਰੈਵਨਿਊ ਰਿਸੀਟਸ ਦੇ ਵਿੱਚ ਨੋਨ ਟੈਕਸ ਆਈਟਮ ਵੀ ਸ਼ਾਮਿਲ ਨੇ ਉਹ ਕਿਹੜੀਆਂ ਕਿਹੜੀਆਂ ਨੇ ਫੋਰ ਐਗਜ਼ਾਮਪਲ ਵੀ ਕੈਨ ਸੇ ਦਾ ਪ੍ਰੋਫਿਟ ਫਰੋਮ ਪਬਲਿਕ ਐਂਟਰਪ੍ਰਾਈਜ਼ਿਸ ਸਰਕਾਰ ਦੀ ਬਹੁਤ ਸਾਰੇ ਆਪਣੇ ਐਂਟਰਪ੍ਰਾਈਜ਼ਿਸ ਨੇ ਸੰਸਥਾਨ ਨੇ ਜਿਵੇਂ ਇੰਡੀਅਨ ਰੇਲਵੇ ਹੈ ਹੋਰ ਬਹੁਤ ਸਾਰੇ ਨੇ ਸਰਕਾਰ ਦੇ ਸੰਸਥਾਨ ਜਿੱਥੋਂ ਸਰਕਾਰ ਨੂੰ ਟਾਈਮ ਟੂ ਟਾਈਮ ਰੈਵਨਿਊ ਪ੍ਰਾਪਤ ਹੁੰਦਾ ਹੈ ਤਾਂ
ਉਹ ਇਹਦੇ ਵਿੱਚ ਸ਼ਾਮਿਲ ਹੁੰਦੀਆਂ ਨੇ ਐਜ਼ ਏ ਨੋਨ ਟੈਕਸ ਆਈਟਮਸ ਕਿਉਂਕਿ ਉਹਨਾਂ ਸੰਸਥਾਵਾਂ ਨੂੰ ਜੋ ਪ੍ਰੋਫਿਟ ਹੁੰਦਾ ਹੈ ਉਹ ਵੀ ਸਰਕਾਰ ਦੇ ਲਈ ਹੁੰਦਾ ਹੈ ਫੀ ਐਂਡ ਫਾਈਨਸ ਫਰੋਮ ਦਾ ਪਬਲਿਕ ਲੋਕਾਂ ਤੋਂ ਬਹੁਤ ਸਾਰਾ ਡਿਫਰੈਂਟ ਟਾਈਪ ਦੇ ਫਾਲਸ ਡਿਫਰੈਂਟ ਟਾਈਪ ਦੀਆਂ ਐਪਲੀਕੇਸ਼ਨ ਦੇ ਉੱਤੇ ਫੀਸ ਮਿਲਦੀ ਹੈ ਸਰਕਾਰ ਨੂੰ ਸਰਕਾਰ ਆਪਣੀ ਐਡਮਿਨਿਸਟ੍ਰੇਸ਼ਨ ਨੂੰ ਪ੍ਰੋਪਰ ਚਲਾਉਣ ਦੇ ਲਈ ਲੋਕ ਉਲੰਘਣਾ ਨਾ ਕਰਨ ਬਹੁਤ ਸਾਰੀ ਚੀਜ਼ਾਂ ਦੇ ਉੱਤੇ ਜੁਰਮਾਨੇ ਵੀ ਲਗਾਏ ਜਾਂਦੇ ਨੇ ਇਹ ਵੀ ਰੈਵਨਿਊ ਰਿਸੀਟਸ ਹੈ ਇਸ ਤੋਂ ਇਲਾਵਾ ਇੱਕ ਸ਼ਬਦ ਹੈ ਐਸਚੀਟ ਐਸਚੀਟ ਕਹਿੰਦੇ ਨੇ ਬੜਾ ਅਜੀਬ ਜਿਹਾ ਸ਼ਬਦ ਹੈ ਨਜ਼ੂਲ ਨਜ਼ੂਲ ਕੀ ਹੁੰਦਾ ਹੈ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਲਾਵਾਰਿਸ ਪ੍ਰੋਪਰਟੀ ਸਰਕਾਰ ਦੇ ਬਹੁਤ ਸਾਰੇ ਲੋਕ ਅਸੀਂ ਦੇਸ਼ ਦੇ ਵਿੱਚ ਇਹ ਦੇਖਦੇ ਹਾਂ ਕਿ ਉਹਨਾਂ ਦੇ ਨਾਮ ਪ੍ਰੋਪਰਟੀ ਹੁੰਦੀ ਨਹੀਂ ਉਹ ਬੇਨਾਮੀ ਪ੍ਰੋਪਰਟੀ ਹੋ ਸਕਦੀ ਹੈ ਜਾਂ ਉਹਨਾਂ ਦੇ ਨਾਮ ਤੇ ਹੋਵੇ ਉਹਨਾਂ ਦਾ ਕੋਈ ਇੱਥੇ ਵਾਰਿਸ ਨਹੀਂ ਹੁੰਦਾ ਤਾਂ ਉਸ ਪ੍ਰੋਪਰਟੀ ਤੇ ਗਵਰਨਮੈਂਟ ਦਾ ਰਾਈਟ ਹੋ ਜਾਂਦਾ ਗਵਰਨਮੈਂਟ ਟੇਕ ਓਵਰ ਕਰ ਲੈਂਦੀ ਹੈ ਤਾਂ ਇਹ ਵੀ ਗਵਰਨਮੈਂਟ ਦੇ ਰੈਵਨਿਊ ਰਿਸੀਟਸ ਦਾ ਇੱਕ ਕਾਰਨ ਬਣਦਾ ਹੈ ਇਸ ਤੋਂ ਇਲਾਵਾ ਗਿਫਟ ਐਂਡ ਗ੍ਰਾਂਟ ਸਰਕਾਰ ਨੂੰ ਬਹੁਤ ਸਾਰੇ ਦੇਸ਼ਾਂ ਤੋਂ ਗਿਫਟਸ ਮਿਲਦੇ ਨੇ ਗ੍ਰਾਂਟਸ ਮਿਲਦੀਆਂ ਨੇ ਸਹਾਇਤਾ ਦੇ ਰੂਪ ਦੇ ਵਿੱਚ ਇਹ ਵੀ ਗਵਰਨਮੈਂਟ ਦੇ ਲਈ ਰੈਵਨਿਊ ਰਿਸੀਟਸ ਦਾ ਕਾਰਨ ਬਣਦੀਆਂ ਨੇ ਬਜਟ ਦੇ ਵਿੱਚ ਇਸ ਤੋਂ ਇਲਾਵਾ ਰਿਸੀਵਡ ਫਰੋਮ ਇਨਵੈਸਟਮੈਂਟ ਗਵਰਨਮੈਂਟ ਬਹੁਤ ਸਾਰਾ ਜਿਹੜਾ ਰੈਵਨਿਊ ਹੈ ਆਪਣੀ ਜੋ ਇਨਵੈਸਟਮੈਂਟ ਕੀਤੀ ਵੀ ਹੁੰਦੀ ਹੈ ਉਸ ਤੋਂ ਵੀ ਪ੍ਰਾਪਤ ਕਰਦੀ ਹੈ ਇਸ ਟਾਈਪ ਦੀਆਂ ਸਾਰੀਆਂ ਰਿਸੀਟਸ ਰੈਵਨਿਊ ਰਿਸੀਟਸ ਦਾ ਹਿੱਸਾ ਹੁੰਦੀਆਂ ਨੇ ਜੋ ਬਜਟ ਰਿਸੀਟਸ ਦਾ ਮੇਨ ਪਾਰਟ ਨੇ ਦੂਸਰਾ ਬਜਟ ਰਿਸੀਟਸ ਦਾ ਪਾਰਟ ਹੈ ਕੈਪੀਟਲ ਰਿਸੀਟਸ ਪੂੰਜੀਗਤ ਪ੍ਰਾਪਤੀਆਂ ਕੈਪੀਟਲ ਰਿਸੀਟਸ ਰੈਵਨਿਊ ਰਿਸੀਟਸ ਤੋਂ ਬਿਲਕੁਲ ਅਲੱਗ ਨੇ ਪੂੰਜੀਗਤ ਪ੍ਰਾਪਤੀਆਂ ਉੱਥੇ ਮੈਂ ਰੈਵਨਿਊ 'ਚ ਦੱਸਿਆ ਸੀ ਕਿ ਕਿਸੇ ਟਾਈਪ ਦੀ ਲਾਇਬਿਲਿਟੀ ਕ੍ਰੀਏਟ ਨਹੀਂ ਹੁੰਦੀ ਨਾ ਹੀ ਕਿਸੇ ਟਾਈਪ ਦੀ ਐਸੈਟਸ ਕਮੀ ਆਉਂਦੀ ਇੱਥੇ ਇਸ ਤੋਂ ਉਲਟ ਹੈ ਕੈਪੀਟਲ ਰਿਸੀਟਸ ਆਰ ਆਲ ਇਨਕਲੂਡਸ ਆਲ ਸੱਚ ਆਈਟਮਸ ਵਿਚ ਆਰ ਗੋਇੰਗ ਟੂ ਕ੍ਰੀਏਟ ਲਾਇਬਿਲਿਟੀ ਫੋਰ ਦਾ ਗਵਰਨਮੈਂਟ ਔਰ ਗੋਇੰਗ ਟੂ ਰਿਡਿਊਸ ਇਨ ਦਾ ਐਸੈਟਸ ਵੈਲਿਊ ਆਫ ਦਾ ਐਸੈਟਸ ਵੈਲਿਊ ਆਫ ਗਵਰਨਮੈਂਟ ਜਾਂ ਤਾਂ ਸਰਕਾਰ ਇਹ ਪ੍ਰਾਪਤੀਆਂ ਤਾਂ ਹੁੰਦੀਆਂ ਨੇ ਇਹ ਪੈਸਾ ਜਾਂ ਆਮਦਨ ਸਰਕਾਰ ਨੂੰ ਤਾਂ ਮਿਲਦੀ ਹੈ ਪੈਸਾ ਮਿਲ ਗਿਆ ਬਰਾਬਰ ਇੱਕ ਦੇਣਦਾਰੀ ਖੜੀ ਹੋ ਗਈ ਵਾਪਸ ਵੀ ਕਰਨਾ ਪੈਸਾ ਸਰਕਾਰ ਕੋਲ ਲੋਨ ਆ ਗਿਆ ਪਰ ਉਹ ਵਾਪਸ ਤਾਂ ਵੀ ਕਰਨਾ ਪਏਗਾ ਲਾਇਬਿਲਿਟੀ ਕ੍ਰੀਏਟ ਹੋ ਗਈ ਇਸ ਟਾਈਪ ਦੀ ਰਿਸੀਟਸ ਨੂੰ ਅਸੀਂ ਕੈਪੀਟਲ ਰਿਸੀਟਸ ਕਹਿੰਦੇ ਹਾਂ ਦੂਸਰਾ ਜਾਂ ਸਰਕਾਰ ਦੀ ਕੋਈ ਐਸੈਟਸ ਵਿਕ ਜੇ ਸਰਕਾਰ ਦੀ ਕੋਈ ਬਹੁਤ ਵੱਡੀ ਪ੍ਰੋਪਰਟੀ ਸੀ ਉਹਨੂੰ ਵੇਚਤਾ ਓਪਨ ਮਾਰਕੀਟ ਦੇ ਵਿੱਚ ਲੋਕਾਂ ਨੇ ਖਰੀਦਿਆ ਸਰਕਾਰ ਕੋਲ ਪੈਸਾ ਆ ਗਿਆ ਪੈਸਾ ਤਾਂ ਆ ਗਿਆ ਕੈਪੀਟਲ ਰਿਸੀਟ ਹੋ ਗਈ ਬਟ ਬਦਲੇ ਦੇ ਵਿੱਚ ਐਸੈਟਸ ਕਮੀ ਹੋ ਗਈ ਇਹਨੂੰ ਅਸੀਂ ਕੈਪੀਟਲ ਰਿਸੀਟਸ ਕਹਿੰਦੇ ਹਾਂ ਗਵਰਨਮੈਂਟ ਜਿੰਨੇ ਵੀ ਲੋਨ ਲੈਂਦੀ ਹੈ ਰਿਕਵਰੀ ਆਫ ਲੋਨਸ ਨੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕੈਪੀਟਲ ਰਿਸੀਟਸ ਨੇ ਜੋ ਗਵਰਨਮੈਂਟ ਨੂੰ ਆਮਦਨ ਦੇ ਰੂਪ ਦੇ ਵਿੱਚ ਪ੍ਰਾਪਤ ਹੁੰਦੀਆਂ ਨੇ ਪੈਸੇ ਦੇ ਰੂਪ 'ਚ ਗਵਰਨਮੈਂਟ ਦਾ ਹਿੱਸਾ ਬਣਦੀਆਂ ਨੇ ਬਜਟ ਦਾ ਬਟ ਜਾਂ ਤਾਂ ਉਹਦੇ ਕਰਕੇ ਲਾਇਬਿਲਿਟੀ ਕ੍ਰੀਏਟ ਹੁੰਦੀ ਹੈ ਜਾਂ ਐਸੈਟਸ ਕਮੀ ਆਉਂਦੀ ਹੈ ਉਹਨਾਂ ਨੂੰ ਅਸੀਂ ਕੈਪੀਟਲ ਰਿਸੀਟਸ ਕਹਿੰਦੇ ਹਾਂ ਤੁਸੀਂ ਦੋਨਾਂ ਰਿਸੀਟਸ ਦੇ ਵਿੱਚ ਅੰਤਰ ਵੀ ਕਰ ਸਕਦੇ ਹੋ ਜਿਹੜੀਆਂ ਰੈਵਨਿਊ ਰਿਸੀਟਸ ਨੇ ਉਸਦੇ ਕਰਕੇ ਕਿਸੇ ਤਰ੍ਹਾਂ ਦੀ ਲਾਇਬਿਲਿਟੀ ਕ੍ਰੀਏਟ ਨਹੀਂ ਹੁੰਦੀ ਦੇਣਦਾਰੀ ਨਹੀਂ ਖੜੀ ਹੁੰਦੀ ਜਦੋਂ ਕਿ ਕੈਪੀਟਲ ਰਿਸੀਟਸ ਕਰਕੇ ਜਿਹੜੀ ਪੂੰਜੀਗਤ ਪ੍ਰਾਪਤੀਆਂ ਨੇ ਉਹਦੇ ਕਰਕੇ ਦੇਣਦਾਰੀ ਬਣਦੀ ਹੈ ਸਰਕਾਰ ਦੀ ਦੂਸਰਾ ਰੈਵਨਿਊ ਰਿਸੀਟਸ ਕਰਕੇ ਕਿਸੇ ਵੀ ਟਾਈਪ ਦੀ ਐਸੈਟਸ ਦੀ ਵੈਲਿਊ 'ਚ ਕਮੀ ਆਉਂਦੀ ਜਦੋਂ ਕਿ ਕੈਪੀਟਲ ਰਿਸੀਟਸ ਕਰਕੇ ਇਹ ਵੀ ਹੋ ਸਕਦਾ ਕਿ ਐਸੈਟਸ ਦੀ ਵੈਲਿਊ 'ਚ ਕਮੀ ਆ ਜਾਏ ਇਹ ਡਿਫਰੈਂਸਿਸ ਵੀ ਨੇ ਇਹਨਾਂ ਦੇ ਵਿੱਚ ਸਟੂਡੈਂਟਸ ਅੱਗੇ ਗੱਲ ਕਰਦੇ ਆ ਇਹ ਸੀ ਬਜਟ ਰਿਸੀਟਸ ਬਜਟ ਇਕੱਲਾ ਪ੍ਰਾਪਤੀਆਂ ਨਾਲ ਨਹੀਂ ਚੱਲਦਾ ਕਿ ਪ੍ਰਾਪਤ ਹੋ ਗਿਆ ਪੈਸਾ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਦੇ ਬਾਰੇ ਧਿਆਨ ਰੱਖਿਓ ਬਜਟ ਆਉਣ ਵਾਲੇ ਸਮੇਂ ਲਈ ਤਿਆਰ ਕੀਤਾ ਹੁੰਦਾ ਹੈ ਫਿਰ ਬਜਟ ਦੇ ਵਿੱਚ ਖਰਚਾ ਕਿੱਥੇ ਕਰਨਾ ਜਿਵੇਂ ਬਜਟ ਰਿਸੀਟਸ ਦੋ ਤਰ੍ਹਾਂ ਦੀਆਂ ਨੇ ਇਸੇ ਤਰ੍ਹਾਂ ਬਜਟ ਐਕਸਪੈਂਡੀਚਰ ਨੂੰ ਵੀ ਦੋ ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ ਵਨ ਇਜ਼ ਦਾ ਰੈਵਨਿਊ ਐਕਸਪੈਂਡੀਚਰ ਸੈਕਿੰਡ ਵਨ ਇਜ਼ ਦਾ ਕੈਪੀਟਲ ਐਕਸਪੈਂਡੀਚਰ ਰੈਵਨਿਊ ਐਕਸਪੈਂਡੀਚਰਸ ਕੀ ਨੇ ਧਿਆਨ ਨਾਲ ਸਮਝਿਓ ਰੈਵਨਿਊ ਐਕਸਪੈਂਡੀਚਰ ਰੈਵਨਿਊ ਰਿਸੀਟਸ ਦੇ ਨਾਲ ਮਿਲਦੀਆਂ ਕੁਆਲਿਟੀਜ਼ ਨੇ ਧਿਆਨ ਨਾਲ ਦੇਖੇ ਵਿੱਚ ਰੈਵਨਿਊ ਐਕਸਪੈਂਡੀਚਰ ਮਤਲਬ ਸਰਕਾਰ ਨੇ ਖਰਚਾ ਕੀਤਾ ਡੋਂਟ ਕ੍ਰੀਏਟ ਐਨੀ ਐਸੈਟਸ ਫੋਰ ਦਾ ਗਵਰਨਮੈਂਟ ਖਰਚਾ ਕਰਦਾ ਨਾ ਤਾਂ ਸਰਕਾਰ ਦੀ ਕੋਈ ਐਸੈਟ ਬਣਦੀ ਖਰਚਾ ਕਰਨਾ ਪੈ ਗਿਆ ਨਾ ਹੀ ਨਾਈਦਰ ਗੋਇੰਗ ਟੂ ਰਿਡਿਊਸ ਐਨੀ ਲਾਇਬਿਲਿਟੀ ਨਾ ਹੀ ਕਿਸੇ ਦੇਣਦਾਰੀ 'ਚ ਕਮੀ ਹੁੰਦੀ ਖਰਚਾ ਵੀ ਕਰਤਾ ਨਾ ਤਾਂ ਸਰਕਾਰ ਦੀ ਕੋਈ ਐਸੈਟਸ ਬਣੀ ਸੰਪੱਤੀ ਬਣੀ ਨਾ ਹੀ ਕਿਸੇ ਤਰ੍ਹਾਂ ਦੀ ਲਾਇਬਿਲਿਟੀ 'ਚ ਕਮੀ ਆ ਗਈ ਅਸੀਂ ਆਮ ਘਰਾਂ 'ਚ ਵੀ ਦੇਖਦੇ ਹਾਂ ਕਈ ਵਾਰ ਅਸੀਂ ਬੇਮਤਲਬ ਦੇ ਖਰਚੇ ਕਰਦੇ ਹਾਂ ਨਾ ਤਾਂ ਕਿਸੇ ਦਾ ਕਰਜ਼ਾ ਉੱਧਰ ਦਾ ਨਾ ਸਰਕਾਰ ਦਾ ਨਾ ਘਰ ਦਾ ਕੁਛ ਬਣਦਾ ਸਿਮਿਲਰਲੀ ਗਵਰਨਮੈਂਟ ਦੇ ਬਜਟ 'ਚ ਬਹੁਤ ਸਾਰੇ ਇਹੋ ਜਿਹੇ ਖਰਚੇ ਹੁੰਦੇ ਨੇ ਦੇ ਆਰ ਨਾਈਦਰ ਗੋਇੰਗ ਟੂ ਕ੍ਰੀਏਟ ਐਨੀ ਐਸੈਟਸ ਨਾਈਦਰ ਗੋਇੰਗ ਟੂ ਰਿਡਿਊਸ ਐਨੀ ਲਾਇਬਿਲਿਟੀ ਨਾ ਤਾਂ ਲਾਇਬਿਲਿਟੀ 'ਚ ਕਮੀ ਕਰਦੇ ਨਾ ਐਸੈਟ ਬਣਦੀ ਇਸ ਟਾਈਪ ਦੇ ਖਰਚਿਆਂ ਨੂੰ ਅਸੀਂ ਰੈਵਨਿਊ ਐਕਸਪੈਂਡੀਚਰਸ ਕਹਿੰਦੇ ਹਾਂ ਇਸ ਤੋਂ ਇਲਾਵਾ ਬੇਟੇ ਧਿਆਨ ਰੱਖਿਓ ਇਸ ਗੱਲ ਦੇ ਵਿੱਚ ਜਿਵੇਂ ਗਵਰਨਮੈਂਟ ਨੂੰ ਬਹੁਤ ਸਾਰੀਆਂ ਜਿਹੜੀਆਂ ਰੈਵਨਿਊ ਐਕਸਪੈਂਡੀਚਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਗਵਰਨਮੈਂਟ ਨੇ ਕਿਸੇ ਨੂੰ ਗ੍ਰਾਂਟ ਦਿੱਤੀ ਐਜ਼ ਏ ਏਡ ਸਹਾਇਤਾ ਦੇ ਰੂਪ 'ਚ ਗ੍ਰਾਂਟਸ ਦਿੱਤੀਆਂ ਬਾਹਰਲੇ ਦੇਸ਼ਾਂ ਨੂੰ ਹੋ ਸਕਦੀਆਂ ਨੇ ਕਿਸੇ ਦੀ ਸਹਾਇਤਾ ਦੇ ਰੂਪ 'ਚ ਪੈਸਾ ਦਿੱਤਾ ਹੋ ਸਕਦਾ ਹੈ ਹੁਣ ਪੈਸਾ ਦਿੱਤਾ ਸਹਾਇਤਾ ਦੇ ਰੂਪ 'ਚ ਵਾਪਸ ਆਉਣਾ ਨਹੀਂ ਇਸ ਤੋਂ ਇਲਾਵਾ ਜਨਰਲ ਸਰਵਿਸਿਜ਼ ਸਰਕਾਰ ਬਹੁਤ ਸਾਰੀਆਂ ਸੇਵਾਵਾਂ ਦਿੰਦੀ ਹੈ ਫ੍ਰੀ ਦੇ ਵਿੱਚ ਲੋਕਾਂ ਨੂੰ ਇਹ ਤਰ੍ਹਾਂ ਤਰ੍ਹਾਂ ਦੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਦੀ ਹੈ ਸਰਕਾਰ ਦੇ ਲਈ ਰੈਵਨਿਊ ਐਕਸਪੈਂਡੀਚਰ ਨੇ ਦੇ ਆਰ ਨੋਟ ਗੋਇੰਗ ਟੂ ਕ੍ਰੀਏਟ ਐਨੀ
एसेट्स फॉर द गवर्नमेंट, ना ही सरकार की कोई जिम्मेवारी घट हो रही जी, उन्होंने लाइबिलिटीज देनी सी लोगों के। इस टाइप के जो एक्सपेंडिचर ने रेवन्यू एक्सपेंडिचर कहते हैं। फिर कैपिटल एक्सपेंडिचर, जो बजट एक्सपेंडिचर है ना वो दूसरा पार्ट है जिथे रेवन्यू एक्सपेंडिचर है, दूसरा है कैपिटल एक्सपेंडिचर। कैपिटल एक्सपेंडिचर आर सच एक्सपेंडिचर विच आर गोइंग टू आइदर जनरेट एनी एसेट्स फॉर द गवर्नमेंट, सरकार खर्चा करती है सरकार की एसेट्स बन जाती है, और गोइंग टू डिक्रीज और रिड्यूस द लाइबिलिटी ऑफ द गवर्नमेंट, जब सरकार की कोई जिम्मेवारी कमी आ जाती है। फॉर एग्जाम्पल सरकार ने लोन देना सी, लोन पे करता, खर्चा तो हो गया ना पर एक लाइबिलिटी घट गई। सरकार ने एक डैम तैयार किया, गवर्नमेंट ने डैम तैयार किया, खर्चा हो गया, पैसा गया, बजट एक्सपेंडिचर इज देयर, बट प्रॉब्लम इज दैट पॉजिटिव पॉइंट की बनया कि नाल दी नाल नोट प्रॉब्लम साडा की बन गया, एक देश की एसेट तैयार होगी, एक डैम तैयार हो गया, टनल तैयार होगी, पैसा देना पै गया। बट ये सारे के सारे कैपिटल एक्सपेंडिचर ने यह इकोनॉमिक डिवेलपमेंट के बहुत इंपॉर्टेंट भूमिका निभाते हैं, ये वेस्ट ऑफ एक्सपेंडिचर नहीं है। समझ लग गया किस तरह साढ़े को मान लो सोशल सर्विसिज सरकार प्रोवाइड करती है बहुत सारे लोगों, किसी को स्कॉलरशिप देते, किसी को इस तो इलावा फ्री बस सर्विसिज देती, एक तरह के रेवन्यू एक्सपेंडिचर ने। सरकार ने डैम्स बनाए, रोड्स बनाए, तरह तरह का इंफ्रास्ट्रक्चर डिवेलप करता, यह सारा कैपिटल एक्सपेंडिचर है। सो स्टूडेंट्स, ए सी रेवन्यू एक्सपेंडिचर एंड कैपिटल एक्सपेंडिचर, जो बजट एक्सपेंडिचर का सेकेंड पार्ट है। बेसिकली जो बजट है वो दो ही रूप ने, एक बजट रिसीट्स, एक बजट एक्सपेंडिचर। रिसीट्स के विच भी दो, रेवन्यू रिसीट्स एंड कैपिटल रिसीट्स। इसी तरह एक्सपेंडिचर के विच भी दो हिस्से ने, रेवन्यू एक्सपेंडिचर एंड कैपिटल एक्सपेंडिचर। आज के टॉपिक के भी एक छोटा सा इशू कई बार भी आता है कि बजट के विच बैलेंस्ड बजट ते अनबैलेंस्ड बजट की होंगे ने। बैलेंस बजट तुहानू मैं पहला एक गल दसा, बजट का मतलब रिसीट्स एंड एक्सपेंडिचर, बजट रिसीट्स ते बजट एक्सपेंडिचर। बैलेंस बजट इज सच अ बजट वेयर बजट रिसीट्स आर इक्वल टू बजट एक्सपेंडिचर, जिथे बजट के सारे रिसीट्स प्राप्तियां या आमदन बजट खर्चों के बराबर ने, तो उस टाइप के बजट को असं बैलेंस्ड बजट कहते हैं। फिर अनबैलेंस्ड बजट की है, असंतुलित बजट की है, पहला संतुलित सी हुण असंतुलित बजट की है। अनबैलेंस्ड बजट इज सच अ बजट वेयर बजट रेवन्यूज आर नॉट इक्वल टू बजट एक्सपेंडिचर, रेवन्यू है जी आमदन है वह बजट खर्चों के बराबर नहीं। अनबैलेंस बजट अगर दो तरह का हो सकता है, सरप्लस बजट एंड डेफिशिट बजट। सरप्लस बजट की है वेयर बजट रेवन्यूज आर मोर दैन बजट एक्सपेंडिचर, जिथे बजट की जी आमदन है खर्चे नालों ज्यादा वो सरप्लस बजट, तो जिथे बजट की जिहड़ा असी कहते हैं डेफिशिट बजट, वह बजट है जिथे बजट के एक्सपेंडिचर बजट के रेवन्यू के नालों ज्यादा ने, खर्चे ज्यादा ने, आमदन घट है, उन्होंने असं डेफिशिट बजट कहते हैं। फाइनली अज की जो टॉपिक है वह असं गल करते हैं, बड़ी बार एग्जाम के इस टाइप का क्वेश्चन आ जाता है स्टूडेंट्स के लिए, बड़ा सिंपलीफाइड क्वेश्चन है कि वट इज़ द सिग्निफिकेंस ऑफ गवर्नमेंट एक्सपेंडिचर। बजट के जो बजट एक्सपेंडिचर की गल कर रहे हैं असं, सरकार खर्चे करती क्यों है, वह महत्व की है, बड़ा सिंपल जे जवाब ने, इसे असं अपने लैवल से जर्नलाइज डिस्कस कर सकते हैं। हैल्पफुल इन इकोनॉमिक डिवेलपमेंट, जे खर्चे करेगी ता ही तो आर्थिक तरक्की होएगी। सो सरकार जो समय समय से तरह तरह के खर्चे करती है बजट के विच, उसकी प्रोविजन तैयार करती है, वह मेन जिहड़ा सिग्निफिकेंस है, महत्व है, हैल्पफुल इन इकोनॉमिक डिवेलपमेंट होंगे। इस तो इलावा इकोनॉमिक स्टेबिलिटी, सरकार के बजट एक्सपेंडिचर का एक मेन जिहड़ा है सिग्निफिकेंस यह भी है कि देश के विच आर्थिक स्थिरता बनी रह सकती है। इस तो इलावा ए हेल्पफुल इन इंप्लायमेंट जनरेशन, देश के विच रुजगार जनरेट करने विच भी गवर्नमेंट जिहड़ा एक्सपेंडिचर ने बजट के विच वो बड़ी इंपॉर्टेंट भूमिका निभाते हैं। हेल्पफुल इन एलोकेशन ऑफ रिसोर्सिज, और वी कैन से देश के विच जिहड़े साधनों की सही ढंग नाल वंड, ताकि सारे साधनों की बराबर डिवेलपमेंट हो सके, सारे खेतरां की बराबर डिवेलपमेंट हो सके, रीजनल डिवेलपमेंट प्रॉपर हो, सारे साधन इक्वल डिस्ट्रीब्यूट हो सकन, जरूरत के अनुसार एक रैशनल डिस्ट्रीब्यूशन हो, उहदे विच भी हैल्प करन दे लई जिहड़ा गवर्नमेंट दे एक्सपेंडिचर है बजट का हिस्सा, उहदा बहुत महत्वपूर्ण रोल है। रिडक्शन इन इकोनॉमिक इनइक्वैलिटीज, देश दे विच जिहड़ियां आर्थिक असमानतावां ने उहनां नूं रिड्यूस किया जा सकता है, गवर्नमेंट खर्चे करके जिहड़े खेतर पिछड़े रह गए उहनां च खर्चा वधाया जा सकता है, ते जिथे खर्चा घट करन दी जरूरत है ऑलरेडी बहुत डिवेलप्ड ने उत्थे घटाया जा सकता है, इहदे नाल कीहड़ी इकोनॉमिक इनइक्वैलिटीज उहनां नूं दूर कर सकते हैं। इसी तरह लोकां दे विच जिहड़ी असमानता है अमीर ते गरीब दी,
ਉਹਨੂੰ ਵੀ ਦੂਰ ਕੀਤਾ ਜਾ ਸਕਦਾ ਹੈ ਵਿਦ ਡਿਫਰੈਂਟ ਟਾਈਪ ਆਫ ਗਵਰਨਮੈਂਟ ਐਕਸਪੈਂਡੀਚਰ ਵਿਦ ਏ ਗਵਰਨਮੈਂਟ ਬਜਟ ਫੋਰ ਵੈਲਫੇਅਰ ਸਟੇਟ ਜਿਹੜੇ ਵੈਲਫੇਅਰ ਸਟੇਟ ਨੇ ਲੋਕਾਂ ਦੇ ਕਲਿਆਣਕਾਰੀ ਰਾਜ ਨੇ ਉਹ ਲੋਕਾਂ ਦੇ ਕਲਿਆਣ ਦੇ ਲਈ ਬਹੁਤ ਸਾਰੀਆਂ ਸਕੀਮ ਚਲਾਉਂਦੇ ਨੇ ਸਕਾਲਰਸ ਦਿੰਦੇ ਨੇ ਲੋਕਾਂ ਨੂੰ ਫਰੀ ਅਨਾਜ ਦੀ ਸੁਵਿਧਾ ਦੇ ਸਕਦੇ ਨੇ ਫਰੀ ਬਿਜਲੀ ਦੀ ਸੁਵਿਧਾ ਹੋ ਸਕਦੀ ਹੈ ਬਹੁਤ ਸਾਰੀਆਂ ਹੋਰ ਫੈਸਿਲਿਟੀਜ਼ ਹੋ ਸਕਦੀਆਂ ਨੇ ਤਾਂ ਕਿ ਦੇਸ਼ ਦੇ ਉਹ ਹਿੱਸੇ ਅਤੇ ਉਹ ਲੋਕ ਵੀ ਇਕਨੋਮਿਕਲੀ ਡਿਵੈਲਪ ਹੋ ਸਕਣ ਇਸ ਕਰਕੇ ਵੀ ਜਿਹੜਾ ਗਵਰਨਮੈਂਟ ਬਜਟ ਹੈ ਉਹਦੇ ਵਿੱਚ ਗਵਰਨਮੈਂਟ ਐਕਸਪੈਂਡੀਚਰ ਦਾ ਬੜਾ ਇੰਪੋਰਟੈਂਟ ਰੋਲ ਹੈ ਇਸ ਤੋਂ ਇਲਾਵਾ ਫੋਰ ਡਿਫੈਂਸ ਦੇਸ਼ ਦੀ ਸੁਰੱਖਿਆ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਹੈ ਹੈਲਥ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਇਨਫਰਾਸਟਰਕਚਰ ਡਿਵੈਲਪ ਦੇ ਪੁਆਇੰਟ ਆਫ ਵਿਊ ਤੋਂ ਵੀ ਜਿਹੜਾ ਗਵਰਨਮੈਂਟ ਐਕਸਪੈਂਡੀਚਰ ਹੈ ਉਹਦਾ ਮਹੱਤਵ ਬਹੁਤ ਜ਼ਿਆਦਾ ਹੈ ਬਜਟ ਦੇ ਵਿੱਚ ਸੋ ਸਟੂਡੈਂਟਸ ਆਈ ਥਿੰਕ ਦਾ ਟੂਡੇਜ਼ ਕਨਸੈਪਟ ਇਜ਼ ਕੁਆਇਟ ਕਲੀਅਰ ਲੈਂਥੀ ਜ਼ਰੂਰ ਹੈ ਪਰ ਜੇ ਤੁਸੀਂ ਧਿਆਨ ਨਾਲ ਸਾਰੀ ਵੀਡੀਓ ਨੂੰ ਦੇਖੋਗੇ ਸ਼ੁਰੂ ਤੋਂ ਐਂਡ ਤੱਕ ਅਤੇ ਇਸ ਤੋਂ ਇਲਾਵਾ ਇਹਦੇ ਨਾਲ ਇੱਕ ਅਟੈਚਡ ਵੀਡੀਓ ਟੈਕਸਿਸ ਵਾਲੀ ਆ ਉਹਨੂੰ ਵੀ ਦੇਖੋਗੇ ਤਾਂ ਇੱਕ ਕੰਪਲੀਟ ਕੰਟੈਂਟ ਤਿਆਰ ਹੋ ਜਾਏਗਾ ਰਿਗਾਰਡਿੰਗ ਗਵਰਨਮੈਂਟ ਬਜਟ ਜਿਹਨੂੰ ਤੁਸੀਂ ਕਿਤੇ ਵੀ ਕਿਸੇ ਵੀ ਹਾਲਤ 'ਚ ਸਮਝ ਕੇ ਯੂਜ਼ ਕਰ ਸਕਦੇ ਹੋ ਜਿਹੜਾ ਹਿੱਸਾ ਕਲੀਅਰ ਨਹੀਂ ਵੀਡੀਓ ਦੇ ਉਸ ਹਿੱਸੇ ਜਾ ਕੇ ਦੁਬਾਰਾ ਦੇਖੋ ਇਸ ਤੋਂ ਇਲਾਵਾ ਜੇਕਰ ਕੋਈ ਕੰਸਰਨ ਹੈ ਤੁਹਾਡਾ ਅੱਜ ਦੇ ਕੰਟੈਂਟ ਦੇ ਬਾਰੇ ਤੁਸੀਂ ਨੀਚੇ ਕਮੈਂਟ ਬਾਕਸ ਜਾ ਕੇ ਕਮੈਂਟ ਦਿਓ ਆਈ ਵਿਲ ਟ੍ਰਾਈ ਟੂ ਆਨਸਰ ਦੇਅਰ ਇਸ ਤੋਂ ਇਲਾਵਾ ਇਸ ਚੈਨਲ ਦੇ ਉੱਤੇ ਜਾਣਕਾਰੀ ਦੇ ਉੱਤੇ ਬਹੁਤ ਸਾਰੀਆਂ ਹੋਰ ਵੀਡੀਓਜ਼ ਵੀ ਨੇ ਕਮਰਸ ਇਕਨੋਮਿਕਸ ਜਾਂ ਮੋਟੀਵੇਸ਼ਨਲ ਸਬਜੈਕਟਸ ਦੇ ਉੱਤੇ ਬੇਸਡ ਤੁਸੀਂ ਉਹਨਾਂ ਨੂੰ ਵੀ ਦੇਖੋ ਅਤੇ ਆਉਣ ਵਾਲੀ ਵੀਡੀਓਜ਼ ਦਾ ਇੰਤਜ਼ਾਰ ਕਰੋ ਤਦ ਤੱਕ ਥੈਂਕ ਯੂ ਵੈਰੀ ਮੱਚ